ਸੋ ਸਾਸਤਰੀ ਗਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਰਵੀ ਗਾਜੇਵਾਸ ਵਾਲਾ ਸੋ ਦੋਸਤੋ ਅੱਜ ਤੁਹਾਡੇ ਸਾਹਮਣੇ ਇੱਕ ਨਵਾਂ ਜੀ ਤਰ੍ਹਾਂ ਕੇ ਪੇਸ਼ ਹੋਇਆ ਸੋ ਗੀਤ ਖਾਸ ਮਾਵਾਂ ਲਈ ਆ ਸੋ ਗੀਤ ਨੂੰ ਸਕਿੱਪ ਕਰਕੇ ਜਮੀਨਾਂ ਦੇਖਿਓ ਤੇ ਗੀਤ ਲਿਖਣ ਵਾਲਾ ਬਾਈ ਰਿੰਕੀ ਗਾਜੇਵਾਸੀ ਆ ਤੋਂ ਪਾ ਧੰਨਵਾਦ ਕਰ ਦਿਆਂ ਬਾਈ ਦਾ ਕਿ ਉਹਨੇ ਆਪਾਂ ਨੂੰ ਇਹ ਗੀਤ ਲਿਖ ਕੇ ਦਿੱਤਾ ਸਪੈਸ਼ਲ ਤੇ ਗਾਣਾ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਚਲੋ ਆਜੋ ਫਿਰ ਸ਼ੁਰੂ ਕਰਦੇ ਆਂ ਹੋ ਮੈਨੂੰ ਨਹੀਂ ਪਸੰਦ ਪਰ ਪੋਜੜੇ ਨਹੀਂ ਮੈਂ ਖਾਰੇ ਕੀਨੇ ਆ ਬਣਾਇਆ ਏ ਰੋਜ਼ੜੇ ਨਹੀਂ ਮੈਂ ਹਰ ਜਨਮ ਚ ਸਾਥ ਮਿਲੇ ਥੋਡਾਈ ਹਰ ਜਨਮ ਚ ਸਾਥ ਮਿਲੇ ਥੋਡਾਈ ਹਰ ਮੰਗ ਵਿੱਚ ਉਹ ਹਰ ਵਾਰ ਮੰਗਦਾ ਹੋ ਮੈਨੂੰ ਨਹੀਂ ਉਹ ਚਾਹਿੰਦਾ ਗੁਲਾਬ ਕਿਸੇ ਤੋਂ ਮੈਂ ਤਾਂ ਬਸ ਥੋੜਾ ਹੀ ਪਿਆਰ ਮੰਗਦਾ ਮੈਨੂੰ ਨਹੀਂ ਉਹ ਚਾਹਿੰਦਾ ਗੁਲਾਬ ਕਿਸੇ ਤੋਂ ਮੈਂ ਤਾਂ ਬਸ ਥੋੜਾ ਹੀ ਪਿਆਰ ਮੰਗਦਾ ਨਹੀਂ ਮੈਂ ਤੇਰੇ ਹਿੱਸੇ ਹੁੰਦੇ ਦੁੱਖ ਮੈਨੂੰ ਦੇ ਦੇ ਰੱਬ ਮੇਰੇ ਹਿੱਸੇ ਹੁੰਦੇ ਸੁੱਖ ਤੇ ਥੋੜਾ ਵਰਦਾ ਤੂੰ ਤਾਂ ਜਿੰਦ ਜਾਨ ਮੈਨੂੰ ਰੱਖਿਆ ਬਣਾ ਕੇ ਮੈਨੂੰ ਆਉਂਦਾ ਨਹੀਂ ਹਿਸਾਬ ਤੁਹਾਡੇ ਪਿਆਰ ਦਾ ਨਹੀਂ ਮੈਂ ਤੇਰੇ ਹਿੱਸੇ ਹੁੰਦੇ ਦੁੱਖ ਮੈਨੂੰ ਦੇ ਦੇ ਰੱਬ ਮੇਰੇ ਹਿੱਸੇ ਹੁੰਦੇ ਸੁੱਖ ਤੇ ਥੋੜਾ ਵਰਦਾ ਹੋ ਤੂੰ ਤਾਂ ਜਿੰਦ ਜਾਨ ਮੈਨੂੰ ਰੱਖਿਆ ਬਣਾ ਕੇ ਮੈਨੂੰ ਆਉਂਦਾ ਨਹੀਂ ਹਿਸਾਬ ਤੁਹਾਡੇ ਪਿਆਰ ਦਾ ਥੋਡੀ ਉਮਰ ਚ ਵਾਦਾ ਮੰਗਾ ਡਾਡੇ ਰੱਬ ਤੋਂ ਉਮਰ ਚ ਵਾਦਾ ਮੰਗਾ ਡਾਡੇ ਰੱਬ ਤੋਂ ਨਾ ਹੀ ਲੱਖ ਮੰਗਾ ਨਾ ਹੀ ਮੈਂ ਹਜ਼ਾਰ ਮੰਗਦਾ ਹਮਨੂਨੀ ਉਹ ਚਾਹਿੰਦਾ ਗੁਲਾਬ ਕਿਸੇ ਤੋਂ ਮੈਂ ਤਾਂ ਬਸ ਥੋੜਾ ਹੀ ਪਿਆਰ ਮੰਗਦਾ ਮੈਨੂੰ ਨਹੀਂ ਉਹ ਚਾਹਿੰਦਾ ਗੁਲਾਬ ਕਿਸੇ ਤੋਂ ਮੈਂ ਤਾਂ ਬਸ ਥੋੜਾ ਹੀ ਪਿਆਰ ਮੰਗਦਾ ਜਦ ਜਾਣ ਨਾਲੋਂ ਵੱਧ ਕੇ ਪਿਆਰ ਦਿੱਤਾ ਤੁਸੀਂ ਕੀ ਆ ਫਾਇਦਾ ਕਿਸੇ ਪਿੱਛੇ ਟਾਈਮ ਗਾਲੇਦਾ ਉਹ ਮੈਂ ਤਾਂ ਸਿੱਖਿਆ ਪਿਆਰ ਤੁਹਾਡੇ ਤੋਂ ਹੀ ਕਰਨਾ ਮੁੱਲ ਮੜੂ ਤੁਹਾਡੇ ਲਾੜਾ ਨਾਲ ਪੜੇਦਾ ਹੋ ਰੱਬ ਰੁੱਖੀ ਮਿੱਸੀ ਦੇਵੇ ਜਿਹੜੀ ਦੇਵੇ ਤੁਹਾਡੇ ਨਾਲ ਰੁੱਖੀ ਮਿੱਸੀ ਦੇਵੇ ਜਿਹੜੀ ਦੇਵੇ ਤੁਹਾਡੇ ਨਾਲ ਨਾ ਹੀ ਪੈਸਾ ਕੋਠੀ ਨਾ ਹੀ ਵੱਡੀ ਗਾਰ ਮੰਗਦਾ ਹੁ ਮੈਨੂੰ ਨਹੀਂ ਉਹ ਚਾਹੀਦਾ ਗੁਲਾਬ ਕਿਸੇ ਤੋਂ ਮੈਂ ਤਾਂ ਬਸ ਤੁਹਾਡਾ ਹੀ ਪਿਆਰ ਮੰਗਦਾ ਮੈਨੂੰ ਨਹੀਂ ਉਹ ਚਾਹੀਦਾ ਗੁਲਾਬ ਕਿਸੇ ਤੋਂ ਮੈਂ ਤਾਂ ਬਸ ਤੁਹਾਡਾ ਹੀ ਪਿਆਰ ਮੰਗਦਾ ਹੋ ਬਣ ਜੇ ਜੇ ਰੱਬ ਕਦੇ ਯਾਰ ਨਹੀਂ ਕੀਦਾ ਮੈਂ ਤੁਹਾਡੀ ਕੋਲ ਬੈ ਕੇ ਉਮਰ ਬਦਾਲਵਾ ਹੋ ਦਿਲ ਦੀ ਯਾਰੀ ਜੀ ਇੱਕੋ ਗਾਜੇਵਾ ਸੀ ਐਡੀ ਤੁਹਾਨੂੰ ਲੇਖਾਂ ਵਿੱਚ ਸਦਾ ਲਈ ਲਿਖਾ ਲਵਾ ਹੋ ਰਵੀ ਭੁੱਲੇ ਨਾ ਔਕਾਤ ਕਦੇ ਆਪਣੀ ਰਵੀ ਭੁੱਲੇ ਨਾ ਔਕਾਤ ਕਦੇ ਆਪਣੀ ਤੁਹਾਡਾ ਕਰਦਾ ਰਹਾ ਮੈਂ ਸਤਿਕਾਰ ਮੰਗਦਾ ਮੈਨੂੰ ਨਹੀਂ ਉਹ ਚਾਹੀਦਾ ਗੁਲਾਬ ਕਿਸੇ ਤੋਂ ਮੈਂ ਤਾਂ ਬਸ ਤੁਹਾਡਾ ਹੀ ਪਿਆਰ ਮੰਗਦਾ ਮੈਨੂੰ ਨਹੀਂ ਉਹ ਚਾਹੀਦਾ ਗੁਲਾਬ ਕਿਸੇ ਤੋਂ ਮੈਂ ਤਾਂ ਬਸ ਤੁਹਾਡਾ ਹੀ ਪਿਆਰ ਮੰਗਦਾ ਮੈਨੂੰ ਉਮੀਦ ਹੈ ਜੀ ਤੁਹਾਨੂੰ ਗਾਣਾ ਵਧੀਆ ਲੱਗਿਆ ਹੋਊਗਾ ਜੇ ਵਧੀਆ ਲੱਗਾ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡਾ ਇੱਕ ਕਮੈਂਟ ਇੱਕ ਸ਼ੇਅਰ ਇੱਕ ਸਬਸਕ੍ਰਾਈਬ ਤੇ ਲਿਖਣ ਵਾਲੇ ਨੂੰ ਤੇ ਗਾਣ ਵਾਲੇ ਨੂੰ ਬਹੁਤ ਜ਼ਿਆਦਾ ਹੌਸਲਾ ਨਿੱਦਾ ਧੰਨਵਾਦ